ਜਿਹੜੇ ਉਹ ਲੋਕ ਨਸ਼ਾ ਕਰਦੇ ਨੇ ਉਹਨਾਂ ਤੱਕ ਤਾਂ ਸਾਡੀ ਜਿਹੜੀ ਮੈਸੇਜ ਆ ਉਹ ਕਲੀਅਰ ਕੱਟ ਆ ਵੀ ਜਿਹੜਾ ਵੇਚਦਾ ਹੈ ਉਹਨੂੰ ਅਸੀਂ ਕਿਸੇ ਵੀ ਕੀਮਤ ਤੇ ਬਖਸ਼ਣਾ ਨਹੀਂ। ਔਰ ਮੇਰੀ 7 ਸਾਲ ਦੀ ਨੌਕਰੀ ਦੇ ਵਿੱਚ ਮੈਂ ਅੱਜ ਤੱਕ ਕੋਈ ਨਸ਼ੇ ਵਾਲਾ ਬੰਦਾ ਛੱਡਿਆ ਵੀ ਨਹੀਂ ਜਿਹੜਾ ਵੇਚਦਾ ਹੋਵੇ। ਮੇਰਾ ਇੱਕੋ ਹੀ ਮਕਸਦ ਹੈ ਜ਼ਿੰਦਗੀ ਦਾ ਵੀ ਜਿੰਨੀ ਦੇਰ ਜੌਬ ਕਰਨੀ ਹੈ ਜਦੋਂ ਜਦੋਂ ਸਮਾਂ ਮਿਲੂਗਾ ਤੇ ਜੇ ਨਸ਼ੇ ਦੇ ਖਿਲਾਫ ਕੰਮ ਕਰਨ ਦਾ ਮੈਨੂੰ ਟਾਈਮ ਮਿਲਿਆ ਹੈ ਤਾਂ ਮੈਂ ਉਹ ਗੱਜ ਬੱਜ ਕੇ ਕਰਨਾ, ਮੈਂ ਪਿੱਛੇ ਨਹੀਂ ਹਟਣਾ। ਬੜਾ ਜ਼ੋਰ ਲਾਇਆ ਉਹਨਾਂ ਨੇ ਬਦਲਾਉਣ ਨੂੰ, ਮੈਨੂੰ ਹਰੇਕ ਪਾਸੋਂ ਕੋਸ਼ਿਸ਼ ਕੀਤੀ ਉਹਨਾਂ ਨੇ, ਮੈਨੂੰ ਬਦਲ ਦੋਗੇ ਕੋਈ ਹੋਰ ਆ ਜਾਏਗਾ। ਨਸ਼ੇ ਦੇ ਖਿਲਾਫ ਜਿਹੜੀ ਪ੍ਰਸ਼ਾਸਨ ਦੀ ਜੰਗ ਹੈ ਉਹ ਤਾਂ ਨਹੀਂ ਖਤਮ ਹੋਣ ਲੱਗੀ, ਮੈਂ ਨਹੀਂ ਕਰੂੰਗਾ ਕੋਈ ਹੋਰ ਕਰੂਗਾ। ਮੇਰੀ ਤਾਂ ਇਹ ਡਿਊਟੀ ਹੈ, ਮੇਰਾ ਕਿਸੇ ਨਾਲ ਪਰਸਨਲ ਕੋਈ ਸਰੋਕਾਰ ਨਹੀਂ ਹੈ, ਕਿਸੇ ਨਾਲ ਕੋਈ ਗ੍ਰੱਜ ਨਹੀਂ ਹੈ, ਕਿਸੇ ਨਾਲ ਕੋਈ ਮੇਰੀ ਦੁਸ਼ਮਣੀ ਨਹੀਂ ਹੈ। ਜਿਨ੍ਹਾਂ ਬੀਬੀਆਂ ਨੂੰ ਇਹ ਗੱਲਾਂ ਦੱਸਣੀਆਂ ਸੀ ਨਾ ਉਹ ਵਿੱਚੋਂ ਉੱਠ ਕੇ ਚੱਲ ਗਈਆਂ। ਜਿਹੜੀਆਂ ਇਹ ਨਸ਼ਾ ਵੇਚ ਵੇਚ ਕੇ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਟੈਚ ਕਰਾ ਰਹੇ ਹਾਂ, ਤੁਹਾਡੇ ਵਿੱਚੋਂ ਕੁਛ ਅਟੈਚ ਹੋ ਵੀ ਗਈਆਂ ਨੇ ਤੇ ਅੱਗੇ ਵੀ ਅਸੀਂ ਉਹਨਾਂ ਤੋਂ ਅੱਗੇ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਅਟੈਚ ਕਰਵਾਈਆਂ ਉਹਨਾਂ ਦੀ ਨਿਲਾਮੀ ਵੀ ਹੋ ਜਾਏ। ਕੋਈ ਤੁਹਾਡਾ ਮੁੰਡਾ ਕਿਤੇ ਕੰਮ ਕਰਨ ਨਹੀਂ ਜਾਂਦਾ, ਨਾ ਤੁਹਾਡਾ ਘਰ ਵਾਲਾ ਕੰਮ ਕਰਦਾ, ਸਾਰੀ ਦਿਹਾੜੀ ਅੰਦਰ ਬੜੇ ਰਹਿੰਦੇ ਆ, ਏਸੀ ਲੱਗੇ ਹੋਏ ਆ, ਬੜੀਆਂ ਬੜੀਆਂ ਸਕਰੀਨਾਂ ਵਾਲੇ LCD LED TV ਲੱਗੇ ਜਿਹੜੇ ਸਾਡੇ ਘਰਾਂ ਚ ਵੀ ਹੈ ਨਹੀਂ। ਸਾਤੋਂ ਤਾਂ ਖਰੀਦ ਨਹੀਂ ਹੋਇਆ, 70-80 ਹਜ਼ਾਰ ਦੀ ਤਨਖਾਹ ਹੈ ਮੇਰੀ, ਕੋਈ ਚੀਜ਼ ਨਹੀਂ ਬਣਦੀ ਅੱਜ ਦੇ ਯੁੱਗ ਦੇ ਵਿੱਚ, ਇੰਨੇ ਖਰਚੇ ਨੇ ਸਾਡੇ, ਇਹ ਕਿੱਥੋਂ ਬਣ ਰਹੀਆਂ ਸਾਰੀਆਂ ਚੀਜ਼ਾਂ? ਜ਼ਾਹਿਰ ਆ ਨਸ਼ਾ ਵੇਚ ਕੇ ਬਣ ਰਹੀਆਂ। ਜਿਹੜੇ ਉਹ ਲੋਕ ਨਸ਼ਾ ਕਰਦੇ ਨੇ ਉਹਨਾਂ ਤੱਕ ਤਾਂ ਸਾਡੀ ਜਿਹੜੀ ਮੈਸੇਜ ਆ ਉਹ ਕਲੀਅਰ ਕੱਟ ਆ ਵੀ ਜਿਹੜਾ ਵੇਚਦਾ ਹੈ ਉਹਨੂੰ ਅਸੀਂ ਕਿਸੇ ਵੀ ਕੀਮਤ ਤੇ ਬਖਸ਼ਣਾ ਨਹੀਂ। ਔਰ ਮੇਰੀ 7 ਸਾਲ ਦੀ ਨੌਕਰੀ ਦੇ ਵਿੱਚ ਮੈਂ ਅੱਜ ਤੱਕ ਕੋਈ ਨਸ਼ੇ ਵਾਲਾ ਬੰਦਾ ਛੱਡਿਆ ਵੀ ਨਹੀਂ ਜਿਹੜਾ ਵੇਚਦਾ ਹੋਵੇ। ਜਿਵੇਂ ਜਗਤਾਰ ਜੀ ਝਿਜਕਦੇ ਨੇ ਨਾ ਗੱਲ ਕਰਨ ਤੋਂ, ਮੈਂ ਵੀ ਨਹੀਂ ਝਿਜਕਦੀ। ਤੁਹਾਡੇ ਪਿੰਡ ਦੇ ਵਿੱਚੋਂ ਵੀ ਇੱਕ ਅੱਧੀ ਵਾਰ ਮੈਨੂੰ ਕਿਸੇ ਨੇ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਸ਼ੇ ਵਾਲੇ ਬੰਦੇ ਪਿੱਛੇ, ਤੇ ਮੇਰਾ ਉਹਨਾਂ ਨੂੰ ਜਵਾਬ ਸੀ ਕਿ ਸ਼੍ਰੀਮਾਨ ਜੀ 100 ਵਾਰ ਆਓ, ਮੋਸਟ ਵੈਲਕਮ ਹੈ ਤੁਹਾਡਾ, ਪੂਰਾ ਸਤਿਕਾਰ ਕਰਾਂਗੇ, ਪਰ ਜਿਸ ਕੰਮ ਪਿੱਛੇ ਤੁਸੀਂ ਅੱਜ ਆਏ ਹੋ ਉਹ ਕਾਨੂੰਨ ਦੇ ਤਹਿਤ ਤਾਂ ਮਾੜਾ ਹੀ ਮਾੜਾ ਹੈ ਵੀ ਤੁਸੀਂ ਕਿਸੇ ਬੰਦੇ ਦਾ ਜਿਹੜਾ ਕ੍ਰਿਮੀਨਲ ਹੈ ਉਹਦਾ ਸਾਥ ਦੇਣ ਲਈ ਖੜੇ ਹੋ ਸਾਡੇ ਥਾਣੇ ਦੇ ਵਿੱਚ ਆ ਕੇ। ਪਰ ਮੈਨੂੰ ਪਰਸਨਲੀ ਵੀ ਬੜੀ ਐਲਰਜੀ ਆ, ਮੇਰਾ ਇੱਕੋ ਹੀ ਮਕਸਦ ਹੈ ਜ਼ਿੰਦਗੀ ਦਾ ਵੀ ਜਿੰਨੀ ਦੇਰ ਜੌਬ ਕਰਨੀ ਹੈ ਜਦੋਂ ਜਦੋਂ ਸਮਾਂ ਮਿਲੂਗਾ ਤੇ ਜੇ ਨਸ਼ੇ ਦੇ ਖਿਲਾਫ ਕੰਮ ਕਰਨ ਦਾ ਮੈਨੂੰ ਟਾਈਮ ਮਿਲਿਆ ਹੈ ਤਾਂ ਮੈਂ ਉਹ ਗੱਜ ਬੱਜ ਕੇ ਕਰਨਾ, ਮੈਂ ਪਿੱਛੇ ਨਹੀਂ ਹਟਣਾ। ਹੁਣ ਮੈਂ ਮਿਸਾਲ ਦੇ ਤੌਰ ਤੇ ਤੁਹਾਡੇ ਪਿੰਡ ਦੇ ਕੁਝ ਲੋਕ ਸੀਗੇ ਜਿਹੜੀ ਜਗਤਾਰ ਜੀ ਨੇ ਗੱਲ ਸੁਣਾਈ ਹੈ ਨਾ ਕਿ ਬਰਾਮਦਗੀ ਕੀਤੀ ਸੀ ਲਾਈਟ ਚੋਂ, ਬੜਾ ਜ਼ੋਰ ਲਾਇਆ ਉਹਨਾਂ ਨੇ ਬਦਲਾਉਣ ਨੂੰ, ਮੈਨੂੰ ਹਰੇਕ ਪਾਸੋਂ ਕੋਸ਼ਿਸ਼ ਕੀਤੀ ਉਹਨਾਂ ਨੇ, ਮੈਨੂੰ ਬਦਲ ਦੋਗੇ ਕੋਈ ਹੋਰ ਆ ਜਾਏਗਾ। ਨਸ਼ੇ ਦੇ ਖਿਲਾਫ ਜਿਹੜੀ ਪ੍ਰਸ਼ਾਸਨ ਦੀ ਜੰਗ ਹੈ ਉਹ ਤਾਂ ਨਹੀਂ ਖਤਮ ਹੋਣ ਲੱਗੀ, ਮੈਂ ਨਹੀਂ ਕਰੂੰਗਾ ਕੋਈ ਹੋਰ ਕਰੂਗਾ। ਮੇਰੀ ਤਾਂ ਇਹ ਡਿਊਟੀ ਹੈ, ਮੇਰਾ ਕਿਸੇ ਨਾਲ ਪਰਸਨਲ ਕੋਈ ਸਰੋਕਾਰ ਨਹੀਂ ਹੈ, ਕਿਸੇ ਨਾਲ ਕੋਈ ਗ੍ਰੱਜ ਨਹੀਂ ਹੈ, ਕਿਸੇ ਨਾਲ ਕੋਈ ਮੇਰੀ ਦੁਸ਼ਮਣੀ ਨਹੀਂ ਹੈ। ਜਿਨ੍ਹਾਂ ਬੀਬੀਆਂ ਨੂੰ ਇਹ ਗੱਲਾਂ ਦੱਸਣੀਆਂ ਸੀ ਨਾ ਉਹ ਵਿੱਚੋਂ ਉੱਠ ਕੇ ਚੱਲ ਗਈਆਂ, ਕਿਉਂਕਿ ਪਤਾ ਹੁੰਦਾ ਵੀ ਹੁਣ ਅਗਲੀਆਂ ਜਿਹੜੀਆਂ ਗੱਲਾਂ ਉਹ ਕਿਸ ਬਾਰੇ ਹੋਣ ਵਾਲੀਆਂ। ਚਲੋ ਮੇਰਾ ਸੁਨੇਹਾ ਜ਼ਰੂਰ ਲਗਾ ਦਿਓ ਕਿ ਤੁਹਾਨੂੰ ਅਸੀਂ ਮੌਕਾ ਦੇ ਰਹੇ ਹਾਂ, ਇਸ ਕੰਮ ਤੋਂ ਬਾਜ਼ ਆ ਜਾਓ। ਬਾਰ ਬਾਰ ਤੁਹਾਨੂੰ ਸਮਝਾਇਆ ਜਾ ਰਿਹਾ ਕਿ ਇਸ ਕੰਮ ਤੋਂ ਬਾਜ਼ ਆ ਜਾਓ, ਪਰ ਜੇ ਤੁਹਾਡੇ ਤੇ ਪਰਚੇ ਦਰਜ ਹੋ ਰਹੇ ਨੇ ਤਾਂ ਉਹ ਪ੍ਰਮਾਣ ਹੈ ਇਸ ਚੀਜ਼ ਦਾ ਵੀ ਤੁਹਾਨੂੰ ਕੋਈ ਫਰਕ ਨਹੀਂ ਪੈ ਰਿਹਾ। ਹੁਣ ਅਸੀਂ ਇਹ ਤੇ ਹੋਰ ਸੀਰੀਅਸ ਐਕਸ਼ਨ ਲੈਂਦੇ ਹੋਏ ਜਿਹੜੀਆਂ ਇਹ ਨਸ਼ਾ ਵੇਚ ਵੇਚ ਕੇ ਇਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਉਹ ਵੀ ਅਟੈਚ ਕਰਾ ਰਹੇ ਹਾਂ, ਤੁਹਾਡੇ ਵਿੱਚੋਂ ਕੁਝ ਅਟੈਚ ਹੋ ਵੀ ਗਈਆਂ ਨੇ ਤੇ ਅੱਗੇ ਵੀ ਅਸੀਂ ਉਹਨਾਂ ਤੋਂ ਅੱਗੇ ਵੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜੀਆਂ ਅਟੈਚ ਕਰਵਾਈਆਂ ਉਹਨਾਂ ਦੀ ਨਿਲਾਮੀ ਵੀ ਹੋ ਜਾਏ, ਤੁਸੀਂ ਉਹ ਬਰਤਨ ਜੋਗੇ ਹੀ ਨਾ ਰਹੋ ਜਿਹੜੇ ਬੰਦੇ ਨਸ਼ੇ ਦਾ ਕਾਰੋਬਾਰ ਕਰਦੇ ਨੇ। ਤੇ ਤੁਹਾਨੂੰ ਮੇਰੀ ਇੱਕ ਬੇਨਤੀ ਆ ਵੀ ਜਿਹੜੇ ਬੰਦੇ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦੇ ਨੇ, ਤੁਹਾਨੂੰ ਜ਼ਿਆਦਾ ਪਤਾ, ਮੇਰੇ ਨਾਲੋਂ ਵੀ 4 ਨਾਮ ਵੱਧ ਹੀ ਪਤਾ ਤੁਹਾਨੂੰ, ਪਰ ਪਤਾ ਨਹੀਂ ਕਿਹੜੀ ਚੀਜ਼ ਰੋਕਦੀ ਹੈ ਤੁਹਾਨੂੰ ਕਿ ਤੁਸੀਂ ਉਹਨਾਂ ਦੇ ਖਿਲਾਫ ਖੜੇ ਨਹੀਂ ਹੁੰਦੇ। ਜਦੋਂ ਆਮ ਤੌਰ ਤੇ ਅਸੀਂ ਆਪਣੇ ਡਿਊਟੀ ਦੇ ਸਬੰਧ ਦੇ ਵਿੱਚ ਤੁਹਾਡੇ ਪਿੰਡ ਦੇ ਵਿੱਚ ਆਉਂਦੇ ਹਾਂ ਤੇ ਕਾਫੀ ਪਰਿਵਾਰ ਹੈ
उस कॉमन बरादरी दे जेड़े आगे सानू कहंदे जी सानू असी तां विच रहने आ कोई काम नहीं करदे ते हुण आटे नाल घुण तपी सूगा शक दे घेरे च तो वी आणगे काम कर तुहाडा कोई है नहीं फिर खर्चा कित्थों चलदा सवाल है ना हरेक दे मन च सवाल है कोई थोड़ा मुंडा कितने काम करन नहीं जाता ना थोड़ा घर वाला काम करता सारी दिहाड़ी अंदर बड़े रहिंदे आ एसी लगे हुए आ बड़िया बड़िया स्क्रीन वाले एलसीडी एलईडी टीवी लगे जेड़े साढ़े घर च भी है नहीं सातों तक खरीद नहीं होया 70-80 हजार की तनखा है मेरी कोई चीज नहीं बनती अज के युग एने खर्चे ने साडे ये कितों बन रहे सारिया चीजा जाहिर है नशा बेच के बन रही ते तुसी मूहों बोल बोल के सानू ये गल दसो कि मेरा ता मैक्सिमम की जवाब हुंदा साडा मेरा देर गया बार या मेरा जेठ गया है जेठ दा अपना टब्बर है आज दे समय दे विच कौन किसे नूं खड़ांदा कोई नहीं खड़ांदा 20 बार तुसी मंगोगे तां तुहानूं कोई लख दो लख दी कोई मदद कर दूगा कोठी तां नहीं बना के देण लगा 50 लख दी तुसी हुण पिछे बैठियां तां हां छां मिला रही हो पर जेड़ा काम मैं करन नूं कहना उह तुसी करना नहीं जदों मैं थोड़े तो उम्मीद जतानी आ भी तुसी साडा साथ दिओ ते तुसी कहना भी थोड़ा की तुसी तां बोल बोल के चलना रहना दासी है जे तुसी एका कर लो हुण मेरी गल समझो जे तुसी एका कर लो सारा पिंड एका कर लो थोड़ी पंचायत दा मैं हरेक जिथे भी जानी हां जिक्र करदी हां भी पहला पिंड है जिहड़ा परोल ते साइन नहीं करदा काबिले तारीफ है इन्हां बारे एक जोरदार ताड़ियां हो जाण।